ਬਿਸਮਿਲ੍ਲਾਹਿਰਰਹਿਮਾਨਿਰਰਹੀਮ। अस्सलाम वालेकुम दोस्तों, मैं हाँ ਤੁਹਾਡਾ ਦੋਸਤ ਅਹਿਮਦ ਤੇ ਤੁਸੀਂ ਸਾਡਾ YouTube ਚੈਨਲ ਬਰਡ ਕਲੱਬ ਗੁਜਰਾ ਦੇਖ ਰਹੇ ਹੋ। ਅਸੀਂ ਤੁਹਾਡੇ ਵਾਸਤੇ ਕਬੂਤਰਾਂ ਦੇ ਮੁਤਲਕ, ਪਰਿੰਦਿਆਂ ਦੇ ਮੁਤਲਕ ਮਾਲੂਮਾਤੀ ਵੀਡੀਓ ਲੈ ਕੇ ਆਨੇ ਆ। ਕਬੂਤਰਾਂ ਦੀ ਬਿਮਾਰੀਆਂ ਵਾਸਤੇ ਜਾਂ ਹੋਰ ਕੋਈ ਮਸਲਾ ਹੋਵੇ ਤੁਹਾਨੂੰ ਪਰਿੰਦਿਆਂ ਦੇ ਮੁਤਲਕ ਕੋਈ ਵੀ, ਤੇ ਉਹਦੇ ਵਾਸਤੇ ਅਸੀਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਨੇ ਆ। ਤੇ ਅੱਜ ਮੈਂ ਆਪਣੇ ਦੋਸਤਾਂ ਵਾਸਤੇ ਇੱਕ ਬਹੁਤ ਹੀ ਅੱਛਾ ਤੇ ਸਮਝ ਲਓਗੇ ਮੇਰੇ ਵਾਸਤੇ ਤਾਂ ਬਹੁਤ ਕੀਮਤੀ ਫਾਰਮੂਲਾ ਵਾ, ਮੈਂ ਦੋਸਤਾਂ ਨਾਲ ਸ਼ੇਅਰ ਕਰਨਾ ਚਾਹ ਰਿਹਾ ਸੀਗਾ। ਤੇ ਇਸ ਕਰਕੇ ਮੈਂ ਕਿਹਾ ਚਲੋ ਅੱਜ ਦੋਸਤਾਂ ਨਾਲ ਸ਼ੇਅਰ ਕਰਦੇ ਹਾਂ, ਜਿਹਦੇ ਨਾਲ ਸਾਡਾ ਤੇ ਬਹੁਤ ਜ਼ਿਆਦਾ ਫਾਇਦਾ ਹੋਇਆ ਵਾ ਤੇ ਦੋਸਤਾਂ ਦਾ ਵੀ ਫਾਇਦਾ ਹੋ ਸਕੇ। ਲਓ ਜੀ, ਇਹ ਫਾਰਮੂਲਾ ਹੈਗਾ ਜੀ ਖਾਂਸੀ ਵਾਸਤੇ। ਪਰਿੰਦਿਆਂ ਨੂੰ ਖਾਂਸੀ ਹੋ ਜਾਂਦੀ ਹੈ, ਸਰਦੀ 'ਚ ਅਕਸਰ ਹੋ ਜਾਂਦੀ ਆ। ਉਹਦੀ ਵਜ੍ਹਾ ਇਹ ਹੁੰਦੀ ਆ ਕਿ ਅਸੀਂ ਕਬੂਤਰਾਂ ਨੂੰ ਠੰਡਾ ਪਾਣੀ ਰੱਖ ਦਿੰਦੇ ਹਾਂ, ਯਾਨੀ ਕਿ ਕੋਸ਼ਿਸ਼ ਕਰਨੀ ਚਾਹੀਦੀ ਹੈ। ਪਰਿੰਦੇ ਆ ਨਾਜ਼ੁਕ ਚੀਜ਼ ਆ, ਸਰਦੀ ਜਿਸ ਤਰ੍ਹਾਂ ਸਾਨੂੰ ਸਰਦੀ ਲੱਗਦੀ ਆ ਉਹਨਾਂ ਨੂੰ ਵੀ ਸਰਦੀ ਲੱਗਦੀ ਆ, ਅਸੀਂ ਠੰਡਾ ਪਾਣੀ ਪੀ ਲੈਂਦੇ ਹਾਂ। ਠੰਡੇ ਪਾਣੀ ਦੇ ਨਾਲ ਸਾਡਾ ਗਲਾ ਖਰਾਬ ਹੋ ਜਾਂਦਾ ਵਾ, ਖਾਂਸੀ ਆਉਣ ਲੱਗ ਜਾਂਦੀ ਆ, ਤੇ ਉਹ ਵੀ ਜਾਨਦਾਰ ਆ, ਉਹਨਾਂ ਦੀ ਵੀ ਇਹੀ ਸਾਰਾ ਹੀ ਨਿਜ਼ਾਮ ਸਾਡੀ ਤਰ੍ਹਾਂ ਹੀ ਆ। ਤੇ ਕੋਸ਼ਿਸ਼ ਕਰਕੇ ਜੇ ਤਾਂ ਕਿਸੇ ਕੋਲ ਇਸ ਤਰ੍ਹਾਂ ਹੋ ਸਕਦਾ ਕਿ ਪਾਣੀ ਨੀਮ ਗਰਮ ਕਰਕੇ ਪਾਇਆ ਜਾਵੇ ਤੇ ਬਹੁਤ ਅੱਛੀ ਗੱਲ ਆ। ਇਹ ਤਾਂ ਕਹਿੰਦੇ ਜਿੱਦਾਂ ਸੋਨੇ ਤੇ ਸੁਹਾਗਾ ਵਾ। ਅਗਰ ਨਹੀਂ ਤੇ ਤਾਜ਼ਾ ਪਾਣੀ ਕੱਢੋ, ਤਾਜ਼ਾ ਪਾਣੀ ਕੱਢ ਕੇ ਉਹਨਾਂ ਨੂੰ ਉਹ ਪਾਓ, ਉਹਦੇ ਨਾਲ ਤੁਹਾਡੇ ਕਬੂਤਰ ਤਕਰੀਬਨ ਤੁਸੀਂ ਕਹਿ ਸਕਦੇ ਆ ਕਿ 100% ਹੀ ਬਿਮਾਰੀਆਂ ਤੋਂ ਬਚੇ ਰਹਿਣਗੇ। ਸਰਦੀ ਦੇ ਵਿੱਚ ਜ਼ਿਆਦਾਤਰ ਇਹੀ ਹੁੰਦਾ ਕਿ ਜਦੋਂ ਤੁਸੀਂ ਠੰਡਾ ਪਾਣੀ ਇਸਤੇਮਾਲ ਕਰਾਉਂਦੇ ਤੁਹਾਡਾ ਕਬੂਤਰ ਉਦੋਂ ਹੀ ਬਿਮਾਰ ਹੁੰਦਾ। ਕਬੂਤਰ ਤੇ ਬਿਮਾਰ ਹੋ ਜਾਂਦਾ ਵਾ। ਕਬੂਤਰ ਬਿਮਾਰ ਵੀ ਉਹ ਹੁੰਦਾ, ਪਹਿਲੇ ਤੇ ਉਹ ਅੰਦਰੋਂ ਅੰਦਰ ਹੀ ਬਿਮਾਰੀ ਨਾਲ ਲੜਦਾ ਰਹਿੰਦਾ 2-3 ਦਿਨ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ। ਤੇ ਉਹ ਜਦੋਂ ਫਿਰ ਬਿਮਾਰੀ ਹੈਵੀ ਹੋ ਜਾਂਦੀ ਹੈ, ਕਬੂਤਰ ਦੀ ਹੈਲਥ ਘੱਟ ਹੁੰਦੀ ਹੈ, ਸਿਹਤ ਘੱਟ ਹੁੰਦੀ ਹੈ, ਅੰਦਰੂਨੀ ਤੌਰ 'ਤੇ ਕਮਜ਼ੋਰ ਹੁੰਦਾ ਕਬੂਤਰ, ਤੇ ਉਹਦੇ ਨਾਲ ਬਿਮਾਰੀ ਉਹਦੇ 'ਤੇ ਛੇਤੀ ਅਸਰ ਕਰ ਜਾਂਦੀ ਹੈ ਤੇ ਉਹਦੇ ਨਾਲ ਨੁਕਸਾਨ ਹੁੰਦਾ ਵਾ। ਕਈ ਦਫਾ ਇਸ ਤਰ੍ਹਾਂ ਹੁੰਦਾ ਕਿ ਕਬੂਤਰ ਐਕਸਪਾਇਰ ਹੋ ਜਾਂਦੇ ਆ ਤੇ ਬੜੇ ਬੜੇ ਕੀਮਤੀ ਜਾਨਵਰ ਆ ਦੋਸਤਾਂ ਕੋਲ। ਤੇ ਉਸ ਤੋਂ ਬਾਅਦ ਇਹਨਾਂ ਨਾਲ ਪਿਆਰ ਇੰਨਾ ਹੁੰਦਾ ਕਿ ਬੰਦੇ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਵਾ। ਤੇ ਮੈਂ ਦੋਸਤਾਂ ਨਾਲ ਸ਼ੇਅਰ ਕਰਨਾ ਚਾਹ ਰਿਹਾ ਸੀ। ਮੇਰੇ ਕੋਲ ਸਾਡਾ ਹੋਇਆ ਇਸ ਤਰ੍ਹਾਂ ਸੀਗਾ ਕਿ ਜੋੜਾ ਸੀਗਾ, ਮੇਰੇ ਕੋਲ ਬਰੀਡਰ ਜੋੜਾ ਸੀਗਾ, ਬਹੁਤ ਅੱਛਾ ਤੇ ਬਹੁਤ ਕੀਮਤੀ ਪੁਰਾਣਾ ਜੋੜਾ ਸਾਡਾ, ਤੇ ਜਿਹਨੂੰ ਅਸੀਂ ਸਮਝ ਲਓ ਕਿ ਆਪਣੇ ਖੁਦੇ ਕੇਈ ਦਾ ਬਾਦਸ਼ਾਹ, ਖੁੱਡੇ ਦਾ ਬਾਦਸ਼ਾਹ ਕਹਿੰਦੇ ਆ ਉਸ ਜੋੜੇ ਨੂੰ। ਤੇ ਉਹ ਖਾਂਸੀ ਹੋ ਗਈ ਉਹਨੂੰ, ਉਹ ਠੀਕ ਹੀ ਨਾ ਹੋਵੇ 2 ਸਾਲ ਪਹਿਲੇ ਦੀ ਗੱਲ। ਤੇ ਮੈਂ ਮੈਡੀਸਨ ਇਸਤੇਮਾਲ ਕਰਕੇ ਪਰੇਸ਼ਾਨ ਹੋ ਗਿਆ, ਠੀਕ ਨਹੀਂ ਸੀ ਹੋ ਰਿਹਾ। ਇਸ ਤਰ੍ਹਾਂ ਹੀ ਘਰ ਸੀਰਪ ਪਿਆ ਹੋਇਆ ਸੀਗਾ ਤੇ ਮੈਡੀਸਨ ਇਸਤੇਮਾਲ ਕਰਾਈ ਤੇ ਨਾਲ ਉਹ ਸੀਰਪ ਇੱਕ ਸੀਸੀ ਸੀਰਪ ਵਿੱਚ 3 ਸੀਸੀ ਨੀਮ ਗਰਮ ਪਾਣੀ ਪਾ ਕੇ ਦਿੱਤਾ। ਤੇ ਕਿੱਥੇ 10-15 ਦਿਨ ਤੋਂ ਮੈਂ ਪਰੇਸ਼ਾਨ ਹੋ ਰਿਹਾ ਸੀ ਰੰਗ ਬਰੰਗੀਆਂ ਦਵਾਈਆਂ ਦੇ ਕੇ, ਉਹ ਤਾਂ ਠੀਕ ਨਹੀਂ ਸੀ ਹੋ ਰਿਹਾ। ਤੇ ਉਹ ਇੱਕ ਦਿਨ ਉਹ ਮੈਡੀਸਨ ਦਿੱਤੀ ਨਾਲ ਉਹ ਸੀਰਪ ਦਿੱਤਾ ਤੇ ਸਵੇਰੇ ਕਬੂਤਰ ਤਕਰੀਬਨ 70% ਠੀਕ ਸੀਗਾ। ਮੈਂ ਕਿਹਾ ਚਲੋ, ਫਿਰ ਸ਼ਾਮ ਨੂੰ ਫਿਰ ਦੇਤੀ ਉਹ ਦਵਾਈ, ਸ਼ਾਮ ਨੂੰ ਦਿੱਤੀ ਤੇ ਭਾਈ ਕਬੂਤਰ ਮੇਰਾ 100% ਠੀਕ ਹੋ ਗਿਆ। ਤੇ ਉਸ ਤੋਂ ਬਾਅਦ ਮੈਂ ਇਸਤੇਮਾਲ ਹੀ ਨਹੀਂ ਕਰਾਈ, 2 ਦਫਾ ਹੀ ਕਰਵਾਈ। ਉਸ ਤੋਂ ਬਾਅਦ ਇਹ ਸਮਝ ਲਓ ਕਿ ਮੈਂ ਇੱਕ ਫਾਰਮੂਲਾ ਆਪਣਾ ਜ਼ਿਹਨ-ਨਸ਼ੀਨ ਕਰ ਲਿਆ ਕਿ ਕੋਈ ਜਾਨਵਰ ਨੂੰ ਖਾਂਸੀ, ਗਲਾ ਖਰਾਬ, ਇਹ ਮਸਲਾ ਹੋਵੇ, ਬਾਵਜੂਦ ਇਹਦੇ ਕਿ ਮੈਂ ਉਹ ਦਵਾਈ ਦਵਾਂ, ਇੱਕ ਚੀਜ਼ ਮੈਨੂੰ ਪਤਾ ਕਿ ਮੇਰੀ ਚੀਜ਼ ਦਾ ਕੰਮ ਕਰ ਰਹੀ ਹੈ ਤਾਂ ਮੈਂ ਉਹ ਹੀ ਦਿੰਦਾ ਵਾਂ। ਸ਼ੁਕਰ ਅਲਹਮਦੁਲਿਲਾ 100% ਠੀਕ ਹੋ ਜਾਂਦੀ ਸਾਡੇ ਕਬੂਤਰ। ਤੇ ਮੈਂ ਕਿਹਾ ਚਲੋ ਦੋਸਤਾਂ ਨਾਲ ਫਾਰਮੂਲਾ ਸ਼ੇਅਰ ਕਰਦੇ ਹਾਂ ਤੇ ਦੋਸਤਾਂ ਨੂੰ ਵੀ ਫਾਇਦਾ ਹੋ ਸਕੇ। ਚਲੋ ਜੀ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਰਹੀ ਹੈ, ਮੈਂ ਜਾਣਾ ਵਾ ਆਪਣੀ ਮੈਡੀਸਨ ਦੀ ਤਰਫ। ਆਹ ਦੇਖੋ ਜੀ ਮੇਰੇ ਭਾਈ, ਆਹ ਸੀਰਪ ਆ, ਇਹਦਾ ਨਾਮ ਹੈਗਾ ਜੀ ਐਮ ਕਫ। ਇਸੇ ਫਾਰਮੂਲੇ ਦੇ ਵਿੱਚ ਸੀਰਪ ਹੋਰ ਵੀ ਹੁੰਦੇ ਆ, ਸੀ ਕਫ ਹੁੰਦਾ ਇੱਕ ਮੋਨੀ ਕਫ ਹੁੰਦਾ ਵਾ। ਜਿੱਥੋਂ ਵੀ ਮਤਲਬ ਕਿ ਕਿਸੇ ਵੀ ਮੈਡੀਕਲ ਸਟੋਰ ਤੋਂ ਚਲ ਜਾਓ, ਬਹੁਤ ਆਸਾਨੀ ਤੁਹਾਨੂੰ ਮਿਲ ਸਕਦਾ ਵਾ ਤੇ ਬਹੁਤ ਸਸਤਾ ਹੀ ਆ ਵਾ। ਮੇਰੇ ਖਿਆਲ ਨਾਲ ਤੁਸੀਂ ਇੱਕ ਸੀਰਪ ਲਿਆਓ ਤੇ ਤੁਹਾਡਾ ਸੀਜ਼ਨ ਲੰਘ ਜਾਣਾ ਵਾ ਇਹਦੇ ਨਾਲ। 30 ਤੋਂ 35 ਰੁਪਏ ਦਾ ਇਹ ਸੀਰਪ। ਇਹਦੇ ਨਾਲ ਇੱਕ ਗੋਲੀ ਹੁੰਦੀ ਹੈ, ਅਕਸਰ ਹੀ ਉਸਤਾਦ ਦਾ ਕਰਾਮ, ਪੁਰਾਣੇ ਉਸਤਾਦ ਸਾਰੇ ਗਲੇ ਵਾਸਤੇ ਉਹੀ ਗੋਲੀ ਇਸਤੇਮਾਲ ਕਰਵਾਉਂਦੇ ਆ, ਐਥਰੋਸਿਨ। ਤੇ ਕਰਨਾ ਇਸ ਤਰ੍ਹਾਂ ਵਾ ਕਿ ਸ਼ਾਮ ਦੇ ਟਾਈਮ ਜਿਹੜੇ ਜਾਨਵਰ ਨੂੰ ਤੁਹਾਨੂੰ ਲੱਗਦਾ ਕਿ ਤੁਹਾਡੇ ਕਬੂਤਰ ਨੂੰ ਖਾਂਸੀ ਹੈ ਜਾਂ ਕਿਸੇ ਪਰਿੰਦੇ ਨੂੰ ਖਾਂਸੀ ਹੈ, ਚੌਥਾ ਹਿੱਸਾ ਐਥਰੋਸਿਨ ਦਾ ਲੈਣਾ ਵਾ ਤੇ 1 ਸੀਸੀ ਸਰਿੰਜ ਦੇ ਵਿੱਚ ਸੀਰਪ ਖਿੱਚਣਾ ਵਾ, ਐਮ ਕਫ ਜਾਂ ਸੀ ਕਫ ਵਿੱਚ 3 ਸੀਸੀ ਪਾਣੀ ਖਿੱਚਣਾ ਵਾ ਨੀਮ ਗਰਮ,
ਉਹਨੂੰ ਚੌਥਾ ਹਿੱਸਾ ਦੇ ਕੇ ਉੱਤੋਂ ਉਹ ਯਾਨੀ ਕਿ ਸੀਰਪ ਵਾਲਾ ਪਾਣੀ ਦੇ ਦੇਣਾ। ਤੇ ਇਨਸ਼ਾਅੱਲਾ ਮੇਰੇ ਅੱਲਾਹ ਪਾਕ ਦੇ ਹੁਕਮ ਦੇ ਨਾਲ ਸੁਬਾਹ ਤੁਹਾਡਾ ਕਬੂਤਰ, ਤੁਹਾਨੂੰ ਖੁਦ ਪਤਾ ਲੱਗੇਗਾ ਕਿ ਤੁਹਾਡਾ ਕਬੂਤਰ 70% ਤੋਂ ਵੀ 80% ਠੀਕ ਹੋ ਗਿਆ। ਦੂਸਰੀ ਦਫਾ ਦੋਗੇ ਨਾ ਇਹ ਚੀਜ਼, ਦੂਸਰੀ ਦਫਾ ਦੋਗੇ, ਇੱਕ ਟਾਈਮ ਹੀ ਦੇਣਾ ਰਾਤ ਟਾਈਮ, ਠੀਕ ਹੈ ਨਾ। ਦੂਸਰੀ ਦਫਾ ਦੋਗੇ, ਤੀਸਰੀ ਦਫਾ ਤੁਹਾਨੂੰ ਜ਼ਰੂਰਤ ਨਹੀਂ ਹੈ ਦੇਣ ਦੀ। ਲੇਕਿਨ ਤੀਸਰੀ ਦਫਾ ਮੈਡੀਸਨ ਸਹੀ ਜਿਹੜਾ ਫਾਰਮੂਲਾ ਹੁੰਦਾ ਹੈ ਕਿ ਕੋਈ ਵੀ ਮੈਡੀਸਨ ਉਹਨੂੰ 3 ਦਿਨ ਹੀ ਇਸਤੇਮਾਲ ਕਰਾਉਣੀ ਚਾਹੀਦੀ ਹੈ ਕਿ ਜਿਹੜਾ ਅੰਦਰ ਕੋਈ ਥੋੜ੍ਹਾ ਬਹੁਤ ਇਨਫੈਕਸ਼ਨ ਰਹਿ ਜਾਵੇ ਜਾਨਵਰ ਦੇ, ਉਹ ਵੀ ਖਤਮ ਹੋ ਜਾਵੇ। ਤੇ ਇਨਸ਼ਾਅੱਲਾ ਦੋਸਤਾਂ ਨੂੰ ਬਹੁਤ ਫਾਇਦਾ ਹੋਏਗਾ। ਸਾਡੀ ਵੀਡੀਓ ਪਸੰਦ ਆਏ ਹੋਰ ਦੋਸਤਾਂ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਥੱਲੇ। ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਕੋਸ਼ਿਸ਼ ਕਰਿਆ ਕਰੋ ਭਾਈ ਕਿ ਆਪਣੇ ਜਾਨਵਰਾਂ ਦਾ ਖਿਆਲ ਰੱਖੋ, ਠੰਡੇ ਪਾਣੀ ਤੋਂ ਬਚਾਓ। ਅਗਰ ਫਿਰ ਵੀ ਕਿਤੇ ਬਾਤ ਨਹੀਂ ਪਤਾ ਲੱਗਦਾ, ਹੋ ਜਾਂਦਾ ਹੈ ਮਸਲਾ, ਤੇ ਇਹ ਮੈਡੀਸਨ ਇਸਤੇਮਾਲ ਕਰਾਓ। ਫਿਰ ਦੁਬਾਰਾ ਮੈਂ ਰਿਪੀਟ ਕਰਦਾ ਦੋਸਤਾਂ ਨੂੰ, ਚੌਥਾ ਹਿੱਸਾ ਐਥਰੋਸਿਨ ਗੋਲੀ ਦਾ ਤੇ 1 cc ਸੀਰਪ 3 cc ਪਾਣੀ ਮਿਕਸ ਕਰਕੇ ਰਾਤ ਦੇ ਟਾਈਮ ਚੌਥਾ ਹਿੱਸਾ ਦੇ ਕੇ ਉੱਤੋਂ ਪਾਣੀ ਦੇ ਦੇਣਾ। ਤੇ ਮੇਰਾ ਭਰਾ ਇਨਸ਼ਾਅੱਲਾ ਫਾਇਦਾ ਹੋਏਗਾ। ਸਾਨੂੰ ਤੇ ਬਹੁਤ ਫਾਇਦਾ ਹੋਇਆ। ਜਿਹੜੀ ਵੀ ਚੀਜ਼ ਅਸੀਂ ਤੁਹਾਨੂੰ ਦੱਸਦੇ ਹਾਂ ਪਹਿਲੇ ਅਸੀਂ ਇਸਤੇਮਾਲ ਕੀਤੀ ਹੁੰਦੀ ਹੈ, ਜਿਹੜੀ ਤੁਹਾਨੂੰ ਦੱਸਦੇ ਹਾਂ। ਇਹ ਨਹੀਂ ਹੈ ਕਿ ਇੱਧਰੋਂ ਸੁਣੀ ਤੁਹਾਨੂੰ ਦੱਸੀ ਤੇ ਆਪ ਕਰਨਾ ਨਹੀਂ ਹੈ। ਲੇਕਿਨ ਅਗਰ ਕੋਈ ਵੀ ਚੀਜ਼ ਆ, ਕੋਈ ਗੱਲ ਆ ਜਾਂ ਕੋਈ ਚੀਜ਼ ਆ, ਅਗਰ ਉਹ ਤੁਹਾਡੇ ਆਪਣੇ ਕੋਲ ਹੈ ਨਾ, ਤੁਹਾਡੇ ਆਪਣੇ ਵਿੱਚ ਹੈ, ਤੁਸੀਂ ਇਸਤੇਮਾਲ ਕੀਤੀ ਆ, ਉਹਦਾ ਹੀ ਅਸਰ ਕਿਸੇ ਨੂੰ ਹੋਣਾ ਵਾ। ਜੇ ਕਿ ਮੈਂ ਇੱਧਰੋਂ ਸੁਣ ਕੇ ਇੱਧਰ ਸੁਣਾਤੀ, ਉਹਦਾ ਤੁਹਾਡੇ 'ਤੇ ਕੋਈ ਅਸਰ ਨਹੀਂ ਹੋਣਾ। ਤੇ ਇਹ ਸਾਡੀਆਂ ਚੀਜ਼ਾਂ ਅਜ਼ਮਾਈਆਂ ਹੋਈਆਂ ਮਾਸ਼ਾਅੱਲਾ। ਤੋਂ ਅਸੀਂ ਸ਼ੁਰੂ ਤੋਂ ਸਾਡੇ ਵਾਲਦ ਸਾਹਿਬ ਨੇ ਤਕਰੀਬਨ 50 ਸਾਲ ਤੋਂ ਸਾਡੇ ਘਰ ਕਬੂਤਰ ਹੈਗੇ। ਵਾਲਦ ਸਾਹਿਬ ਸਾਡੇ ਅੱਲਾ ਜੀ ਸ਼ੁਕਰ ਫੌਤ ਹੋ ਗਏ, 2 ਸਾਲ ਹੋ ਗਏ। ਤੇ ਉਹ ਸਾਨੂੰ ਉਹਨਾਂ ਨੇ ਦੱਸੀਆਂ ਹੋਈਆਂ ਚੀਜ਼ਾਂ ਸਾਡੇ ਕੋਲ ਆ, ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਦੇ ਹਾਂ। ਸਾਡਾ ਤਾਂ ਫਾਇਦਾ ਹੋ ਰਿਹਾ, ਇਨਸ਼ਾਅੱਲਾ ਕਿਸੇ ਦੋਸਤ ਦਾ ਫਾਇਦਾ ਹੋਵੇ ਤੇ ਇਸ ਤੋਂ ਖੁਸ਼ੀ ਦੀ ਗੱਲ ਕੋਈ ਨਹੀਂ ਹੈ। ਤੇ ਇਹਦੇ ਨਾਲ ਹੀ ਮੈਂ ਇਜਾਜ਼ਤ ਚਾਹੁੰਦਾ ਹਾਂ। ਅੱਲਾ ਹਾਫਿਜ਼, ਅਸਲਾਮ ਅਲੈਕੁਮ।